This is a Red FM Vancouver podcast. Make sure you hit subscribe for more great content. For further info, log on to redfm.ca. बहुत सारे लोग जिहड़े ने ओ हाले भी भारत दे विच फसे बैठे ने और उन्हां दे विच पीआरस दी गिनती काफी है। पीआरस दीआं बहुत सारीआं दीआं ईमेल्स आईआं ने, कुछ तां मैं जवाब देण दी कोशिश भी कीती आ, कुछ तां मैं जवाब हाले दे भी नहीं सकिआ क्योंकि उन्हां दे सवालां दे जवाब मेरे को है नहीं। हाले असी वो संबंधित महकमे तो लै रहे हाँ, लेकिन यही मैं दस देना चाहना कि पहला फॉरन मिनिस्टर आए सन, उन्होंने भी गल की सी कि इन्हों का की बनेगा। वह तो साफ ये गल स्पष्ट कह गए सी कि उन्हों की प्रायोरिटी जी है वह कनेडियन सिटीजन हैं। अज इमीग्रेशन मिनिस्टर ने आना, उन्होंने भी गलबात करा। बहुत सारे लोगों को फिक्र है जिन्होंने सिटीजनशिप लिए अप्लाई करना सी, उन्होंने जो 2 महीने बच्चों कट्टे गए तो कि वह एप्लीकेशन फिर भी भर सकेंगे या दिती हुई एप्लीकेशन उन्होंने पूरी हो जाएगी या होर कई किस्म के सवाल पैदा हुए ने करांगे। लेकिन जेडे वापस आ रहे हैं वो की दस रहे हैं, हरजीत सिंह मंडेर जी इतने लोकल बिजनेसमैन हैं और वो अपनी धर्मपत्नी के बच्चों के समेत इंडिया गए सी, पंजाब गए सी, नवे शहर के नज़दीक उन्होंने पिंड है। उन्होंने धर्मपत्नी लंडन ड्रग स्टोर के मैनेजर हैं, छोटे बच्चे आ उन्होंने। सो वो उत्थे स्टैंड हो गए सन, फस गए सन, हुण वो वक्रियां टिकटां लैके आए ने। फाइनैंशियल जिहड़ी उन्हां नूं खास तौर दे उत्ते नुकसान होया सो होया, लेकिन उन्हां दा ये जर्नी किवें रहा, की यह सुरक्षित है, किस तरीके नाल उत्थों आउंदे ने, उन्हां दा की फर्स्ट हैंड की एक्सपीरियंस है। हरजीत मंडेर जी, जी आया नूं तुहाडा बहुत बहुत स्वागत है, वेलकम। सत श्री अकाल जी, किद्दां? ठीक है जी, किवें रहा तुहाडा ट्रिप? ट्रिप तो लंबा रहा है ना, हम गए तो सके आप 2 हफ्ते प्लान प्लून करके है ना, पर ऑलमोस्ट उ 47 डे सू रहना पिया, एक्सट्रा ऑलमोस्ट 32 डे। इट वॉज लॉन्ग एंड वेरी वेरी स्ट्रेसफुल। फिर जो तुम वापस आए हो, हम नवी टिकटा लेके आए जी। या सानू फिर उतो हाई कमीशन तो ईमेल आ गई सी, एंड इन फेज 3 इसी उते सर्वे फेज 2 दा भरिया सीगा। फेज 2 दे विच कुछ आया नगा, हुण फेज 3 दे विच जिहड़ी अप्रैल 29 तो शुरू होई सी उहदे विच ईमेल आ गई, तां इसी राइट अवे टिकट लै लईआ। तुसी सारे सिटीजन सी? यस, सारे सी कैनेडियन सिटीजन, मी माईसेल्फ माई वाइफ एंड माई 3 लिटल किड्स। सो टिकट जिहड़ी पहली टिकट सी उह कैंसल हो गई या उहदे पैसे मुड़ आए? ਉਹਦਾ ਹਾਲੇ ਹੁਣ ਪਤਾ ਕਰਾਂਗੇ, ਹਾਲੇ ਉਹਨੇ ਕੁਛ ਨਹੀਂ ਦੱਸਿਆ ਸਾਨੂੰ। ਕੱਲ੍ਹ ਈਮੇਲ ਆਈ ਸੀਗੀ, ਅਸੀਂ ਤੁਰਨਾ ਤਾਂ ਉੱਥੋਂ ਮਾਰਚ 28 ਨੂੰ ਮੜ ਕੇ ਆਉਣਾ ਸੀਗਾ, ਇਹ ਮਾਰਚ 22-23 ਨੂੰ ਸਾਨੂੰ ਈਮੇਲ ਆ ਗਈ ਵੀ ਤੁਹਾਡੀ ਫਲਾਈਟ ਕੈਂਸਲ ਹੋਆ, ਤਾਂ ਉਦਣ ਹੀ ਉੱਥੋਂ ਪਤਾ ਲੱਗਾ ਵੀ ਲੋਕਡਾਊਨ ਸ਼ੁਰੂ ਹੋ। ਸੋ ਜਦੋਂ ਤੁਸੀਂ ਫਿਰ ਟਿਕਟਾਂ ਲਈਆਂ ਨੇ, ਉਹ ਕਾਫੀ ਮਹਿੰਗੀਆਂ ਟਿਕਟਾਂ, ਉਹਨਾਂ ਬਾਰੇ ਅਸੀਂ ਇੱਥੇ ਚਰਚਾ ਕਰਦੇ ਰਹੇ ਹਾਂ, ਕਿੰਨੇ ਦੀ ਟਿਕਟ ਪਈ ਫਿਰ ਸਾਨੂੰ? ਆਲਮੋਸਟ $3,300 ਈਚ ਟਿਕਟ। Even the kids was $3,300. ਉੱਥੇ ਬੈਚ ਤਾਂ ਕਹਿੰਦੇ ਆ ਵੀ ਹਾਂ ਟਿਕਟਾਂ ਤੁਹਾਨੂੰ 3,000 ਦੇ ਬੈਚ ਵਿੱਚ ਮਿਲ ਜਾਣੀਆਂ, ਪਰ ਉਹਨੇ ਫੀ ਬਹੁਤ ਚਾਰਜ ਕਰਦੇ ਜਿਹੜੇ ਏਜੰਟ ਹੋ। ਉੱਥੇ ਆਲਮੋਸਟ $400 ਸਾਡਾ ਫੀਸ ਦਾ ਲੱਗਾ। ਫਿਰ ਉਸ ਤੋਂ ਬਾਅਦ ਦਿੱਲੀ ਕਿਵੇਂ ਆਏ ਤੁਸੀਂ? ਹਾਂਜੀ, ਦਿੱਲੀ ਤੱਕ ਕਿਸ ਤਰੀਕੇ ਨਾਲ ਆਏ? ਅੰਮ੍ਰਿਤਸਰ ਚੜੇ? ਅੰਮ੍ਰਿਤਸਰ ਤੋਂ ਤੁਰੇ ਸੀਗੇ। ਹੁਣ ਉੱਥੇ ਇਹੋ ਪੇਪਰ ਵਰਕ ਵੀ ਬਹੁਤ ਸਾਡੇ ਤੋਂ ਮੰਗਦੇ ਆ, ਹਾਈ ਕਮਿਸ਼ਨ ਤੇ ਆਹ ਪੇਪਰ ਭਰੋ, ਉਹ ਪੇਪਰ ਭਰੋ, ਤੁਹਾਨੂੰ MEA ਪਾਸ ਭੇਜੂੜੇ, ਤੁਹਾਨੂੰ ਕਰਫਿਊ ਪਾਸ ਭੇਜੂੜੇ, ਤੁਹਾਨੂੰ ਈ ਪਾਸ ਭੇਜੂੜੇ, ਤੁਹਾਨੂੰ ਸਭ ਕੁਝ ਭਰਨਾ ਪੈਣਾ। ਸਾਨੂੰ ਹਫ਼ਤਾ ਲੱਗਾ ਸਾਡਾ ਪੇਪਰ ਵਰਕ ਰੈਡੀ ਕਰਨ ਲਈ। ਜਦੋਂ ਅਸੀਂ ਉਹ ਦਿਨ ਅੰਮ੍ਰਿਤਸਰ ਤੁਰੇ ਹਨਾ, ਸਾਨੂੰ ਲੈਸ ਦੈਨ 2 ਆਵਰਸ ਲੱਗੇ ਅੰਮ੍ਰਿਤਸਰ ਪਹੁੰਚਣ 'ਚ, ਸਾਨੂੰ ਕਿਸੇ ਨੇ ਨੰਗਾ ਰੋਕਿਆ ਰਾਹ ਦੇ ਵਿੱਚ, ਨਾ ਕੋਈ ਨਾਕਾ ਲੱਗਾ, ਨਾ ਕੋਈ ਚੈੱਕ ਪੁਆਇੰਟ, ਨਾਥਿੰਗ। We had no issues getting to Amritsar. Te fir Amritsar sahab ton Amritsar fir utthe apan nu almost 4 ghante lagge clearance karan layi, security temperature check, and then jadon sada boarding hoya utthe 1 hour delay ho gayi si, utthe 3.5 hours to Doha. Doha vich unhi sari crew change kiti, pilot change kita, fuel kita, khana rakhya, and utthe 14.5 ghante sidha Vancouver. ਉਹ ਦੋਆ ਕਤਰ ਤੋਂ ਬਾਅਦ ਸਿੱਧੇ ਵੈਂਕੂਵਰ ਆਏ? ਸਿੱਧੇ ਵੈਂਕੂਵਰ ਆਏ, ਯੈਸ। ਜਦੋਂ ਵੈਂਕੂਵਰ ਤੁਸੀਂ ਉਤਰੇ ਹੋ ਹਰਜੀਤ ਮਲੇਰ ਜੀ, ਉਸ ਵਕਤ ਤੁਹਾਨੂੰ ਫਿਰ ਉੱਥੇ ਕਾਫੀ ਚੈੱਕ ਚੁੱਕ ਕੀਤਾ ਗਿਆ ਜਾਂ ਕੀ ਹੋਇਆ ਉੱਥੇ? ਪੂਰਾ ਉੱਥੇ ਵੀ 2 ਘੰਟੇ ਲੱਗੇ ਨਿਕਲਣ 'ਚ ਹਨਾ, ਨਾਲੇ ਸਾਡੀ ਇਕੱਲੀ ਸਾਡੀ ਫਲਾਈਟ ਸੀਗੀ ਜਿਹੜੀ ਉਸ ਟਾਈਮ ਲੈਂਡ ਹੋਈ ਹਨਾ। ਮੋੜੇ ਉੱਥੇ ਰਾਈਟ ਹੋਏ ਜਦੋਂ ਪਲੇਨ 'ਚ ਉੱਤਰਦੇ, ਤੁਹਾਡੇ ਪੇਪਰ ਭਰਾ ਕੇ ਉੱਥੋਂ 2 ਪੇਪਰ ਲੈਂਦੇ ਆ, ਫਿਰ ਤੁਹਾਡਾ ਉੱਥੇ ਇਮੀਗ੍ਰੇਸ਼ਨ ਕਲੀਅਰੈਂਸ ਹੁੰਦਾ ਆ।
ਬੰਦਾ 350 ਤੋਂ ਜ਼ਿਆਦਾ ਸੀਗਾ ਬੰਦਾ ਪਲੇਨ ਦੇ ਵਿੱਚ, ਤਾਂ ਉੱਥੇ ਉਹਨੇ ਇਕੱਲੇ 3 or 4 ਇਮੀਗ੍ਰੇਸ਼ਨ ਆਫਿਸਰ ਖੜੇ ਕੀਤੇ ਉਹ ਤੁਹਾਨੂੰ ਚੈੱਕ ਕਰਨ ਲਈ, ਟਾਈਮ ਬਹੁਤ ਲੱਗਾ। ਉੱਥੋਂ ਲਾਗੇਜ ਲੈਣ ਚ, ਲਾਗੇਜ ਜਦੋਂ ਤੁਸੀਂ ਲੈ ਕੇ ਨਿਕਲਦੇ ਆ ਮੋਹਰੇ ਤੁਸੀਂ ਆਊਟਸਾਈਡ ਆਉਣਾ, ਉੱਥੇ ਵੀ ਉਹਨੇ ਇੱਕ ਹੋਰ ਨਾਕਾ ਲਾਇਆ ਆ, ਉੱਥੇ ਵੀ ਤੁਹਾਡੇ ਤੋਂ ਪੇਪਰ ਭਰਾਉਂਦੇ ਆ ਤੇ ਤੁਹਾਨੂੰ ਪੂਰਾ ਇਨਫੋਰਮੇਸ਼ਨ ਲੈਂਦੇ ਆ ਵੀ ਕਿੱਥੇ ਤੁਸੀਂ ਰਹਿਣਾ, ਕਿਹਦੇ ਨਾਲ ਰਹਿਣਾ, ਤੇ 2 ਹਫ਼ਤੇ ਤੁਸੀਂ ਉੱਥੋਂ ਕਿਤੇ ਜਾਣਗੇ ਸਰ, ਉਹ ਵੀ ਤੁਹਾਡੇ ਤੋਂ ਸਾਈਨ ਕਰਾਉਂਦੇ ਆ। ਜਹਾਜ਼ ਦੇ ਵਿੱਚ ਸਾਰੇ ਰਸਤੇ ਤੁਸੀਂ ਫਿਰ ਨਾਲ ਨਾਲ ਦੀਆਂ ਸੀਟਾਂ ਤੇ ਬੈਠੇ ਸੀ ਜਾਂ ਕਿ ਮਾਸਕ ਲਾਏ ਹੋਏ ਸੀ ਇੱਕ ਸੀਟ ਛੱਡ ਕੇ? ਲੋਕਾਂ ਨੇ ਮਾਸਕ ਲਾਇਆ ਸੀ, ਕਾਫੀ ਲੋਕਾਂ ਨੇ ਨਹੀਂ ਲਾਇਆ ਸੀ, ਪਰ ਪਲੇਨ ਤਾਂ ਐਂਡ ਭਰਿਆ ਸੀਗਾ, ਫੁੱਲ ਏ ਟੂ ਜ਼ੈਡ ਫਰੰਟ ਟੂ ਬੈਕ ਭਰਿਆ ਭਰਿਆ ਪਲੇਨ ਆਇਆ, ਕੋਈ ਨੋ ਸੋਸ਼ਲ ਡਿਸਟੈਂਸਿੰਗ। ਜਦੋਂ ਤੁਸੀਂ ਉੱਥੇ ਸੀਗੇ ਪੰਜਾਬ ਦੇ ਵਿੱਚ ਸਟ੍ਰੈਂਡਡ ਸੀ, ਉਸ ਵੇਲੇ ਤੁਹਾਨੂੰ ਦੂਸਰੇ ਲੋਕ ਵੀ ਮਿਲਦੇ ਹੋਣੇ ਆ ਜਿਹੜੇ ਪੀ ਆਰ ਨੇ, ਪਰਮਾਨੈਂਟ ਰੈਜ਼ੀਡੈਂਟ ਨੇ, ਸਿਟੀਜ਼ਨ ਨਹੀਂ ਬਣੇ ਹਾਲੇ ਤੱਕ, ਉਹਨਾਂ ਦਾ ਕੀ ਹਾਲ ਆ? ਉਹ ਡਰਦੇ ਆ ਕਿ ਉਹਨਾਂ ਨੂੰ ਹਾਲੇ ਕੁਛ ਪਤਾ ਨੀਗਾ ਵੀ ਉਹਨੇ ਕਦੋਂ ਮਰਜ਼ੀ ਆ ਸਕਦੇ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲਦੀ। ਜਿਹੜੇ ਹਾਲੇ ਕੈਨੇਡੀਅਨ ਵੀ ਉੱਥੇ ਵੀ ਫਸੇ ਉਹ ਵੀ ਹੁਣ ਡਰਦੇ ਆ, ਉਹਨਾਂ ਨੂੰ ਮੰਨਗਾ ਹਾਲੇ ਇਨਫੋਰਮੇਸ਼ਨ ਮਿਲਦੀ, ਕਰਕੇ ਸਾਨੂੰ ਇਹਨੀ 2 ਹਫ਼ਤੇ ਹੋਰ ਲੋਕਡਾਊਨ ਕਰਤਾ। ਬਟ ਇਸੀ ਦੇਖਿਆ ਸਾਡੇ ਫਲਾਈਟ ਸੀ ਉੱਥੇ, ਉਹਦੇ ਵਿੱਚ ਪੀ ਆਰ ਸੀਗੇ, ਸਾਡੇ ਮੋਹਰੇ 2 ਬਜ਼ੁਰਗ ਸੀਗੇ, ਇੱਕ ਲੇਡੀ ਇੱਕ ਬੰਦਾ। ਲੇਡੀ ਨੇ ਕਾਰਡ ਕੂਡ ਕੱਢਿਆ, ਮਾਈ ਵਾਈਫ ਸੀਨ, ਉਹ ਪੀ ਆਰ ਕਾਰਡ ਸੀਗਾ, ਤੋ ਅਸੀਂ ਸੋਚਿਆ ਠੀਕ ਉਹਦਾ ਘਰ ਆ ਰੱਖ ਲੈਣੀ ਸਰ, ਜਦੋਂ ਉਹਨੇ ਕਾਰਡ ਆਪਣਾ ਕੱਢਿਆ, ਪੇਪਰ ਵਰਕ ਕੱਢਿਆ, ਉਹ ਵੀ ਪੀ ਆਰ। ਆਈ ਡੋਂਟ ਨੋ ਹਾਊ ਉਹਨੇ ਕਿੱਦਾਂ ਪਲੇਨ ਚ ਆ ਗਿਆ। ਓ ਆਈ ਸੀ, ਕਿਉਂਕਿ ਮਿਨਿਸਟਰ ਬਾਰ ਬਾਰ ਇਹ ਕਹਿ ਰਹੇ ਨਾ ਫੋਰਨ ਮਿਨਿਸਟਰ ਕਿ ਵੀ ਆਰ ਓਪਨ ਮਾਈਂਡਡ, ਵੀ ਆਰ ਓਪਨ ਮਾਈਂਡਡ। ਹਾਂ, ਕਿਸੇ ਨੂੰ ਕੋਈ ਬਿਮਾਰੀ ਆ ਉਹਨਾਂ ਨੂੰ ਪ੍ਰੈਫਰੈਂਸ ਦੇ ਦਿੰਦੇ ਆ ਫਿਰ? ਜੇ ਆਮ ਗੈਸਿੰਗ ਸਿਆਣੇ ਸੀਗੇ ਹਨਾ, ਆਈ ਸ਼ੁਡ ਹੈ ਟਾਕਡ ਟੂ ਥੈਮ ਬਟ ਵੀ ਡਿਡਨਟ। But I'm guessing, jay tuhade kol hai ki medical issues, right? I think they are going to accommodate you. So, garmi kinni kho gayi hun utthe jehdi khaas kar taur te bachiyan de naal parivar gaye hoye unhan nu jehdiyan dikkatan pesh aa rahiyan ne, garmi kaafi ho chuki si ya hale garmi nahi si inni hoyi? Aha, hun sat to pehla 4-5 din taun ch pehla hai na garmi hoyi sigi, 40 to vadh sige temperature hai na, tusi bahar khar mane ge ho sakde sige, you go outside you get like blinded, any garmi sigi hai na, isi tar sara din andar katya pakya dasle, sham nu 2 ghante bahar nikalde sige 5 to 7 baje, tar 7 ke baje tar machhar aa jande sige, fir mar ke andar niyane le bahut okha hote hona, we locked out basically time fir mar ke aa gaye। Harjeet Mandher ji, jinna de rishtedar utthe fase baithe aa, ਉਹਨਾਂ ਸਿਟੀਜ਼ਨ ਵੀ ਨੇ ਤੇ ਪੀ ਆਰ ਵੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਦੱਸਣਾ ਚਾਹੋਗੇ ਅੱਜ? ਉਹਨਾਂ ਨੂੰ ਇਹੋ ਹੀ ਗੱਲ ਵਾ, ਇੱਥੇ ਜਿੰਨੇ ਵੀ ਇੱਥੇ ਐਮ ਪੀ ਇੱਥੇ ਹੈਗੇ ਆ, ਉਹਨੀ ਤੁਹਾਡੀ ਕੋਈ ਹੈਲਪ ਨਹੀਂ ਕਰਨੀ, ਓਕੇ? ਨਾ ਕਿਸੇ ਨੇ ਸਾਡੀ ਕੀਤੀ, ਨਾ ਕਿਸੇ ਨੇ ਤੁਹਾਡੀ ਕਰਨੀ ਆ। ਉੱਥੇ ਇੱਕ ਹੋਰ ਹਾਈ ਕਮਿਸ਼ਨ ਨੂੰ ਕਹੀ ਜਾਂਦੇ, ਤੁਸੀਂ ਹਾਈ ਕਮਿਸ਼ਨ ਨੂੰ ਫੋਨ ਕਰੋ, ਹੁਣ ਹਾਈ ਕਮਿਸ਼ਨ ਵੀ ਤੁਹਾਡਾ ਫੋਨ ਚੱਕਰੋਂ ਹਟ ਗਿਆ, ਪਿਛਲੇ 3-4 ਹਫ਼ਤੇ ਲਗਾਤਾਰ ਅਸੀਂ ਫੋਨ ਕਰਦੇ ਰਹੇ, ਉਹ ਸਿੱਧਾ ਆਟਵਾ ਫੋਨ ਜਾਂਦਾ ਸੀਗਾ, ਮੋਹਰੇ ਆਟਵਾੜੇ ਕਹਿੰਦੇ ਅਸੀਂ ਇੱਥੋਂ ਕੁਛ ਕਰ ਨਹੀਂ ਸਕਦੇ, ਇਕੱਲਾ ਹਾਈ ਕਮਿਸ਼ਨ ਕਰ ਸਕਦਾ ਆ, ਤੁਹਾਨੂੰ ਉਹਨਾਂ ਨੂੰ ਈਮੇਲ ਕਰਨਾ ਪੈਣਾ। ਅਸੀਂ ਰੋਜ਼ ਈਮੇਲ ਕੀਤੀ ਆ, ਆ ਸਿਸਟਮ ਮੁੜ ਮੁੜ ਕੇ ਉਹੋ ਹੀ ਮੈਸੇਜ ਆ ਦੱਸਿਆ ਵੀ ਅਸੀਂ ਟਰਾਈ ਕਰਦੇ ਹਾਂ, ਤੁਹਾਡੀ ਟਰਾਈ ਹੈਲਪ ਕਰਾਂਗੇ, ਪਰ ਹਾਲੇ ਸਾਨੂੰ ਮੈਨੂੰ ਕੁਛ ਪਤਾ। ਈਵਨ ਹੁਣ ਮੋਹਰੇ ਆ ਕਹਿੰਦੇ ਹੋਰ ਜਹਾਜ਼ ਫੇਜ਼ 4 ਜਾਣੇ ਆ, ਟੋਟਲ ਮਿਡਲ ਮੇ ਐਂਡ ਮੇ ਤੱਕ ਕਹਿੰਦੇ 37 ਫਲਾਈਟ ਆ ਅਸੀਂ ਪੂਰੀਆਂ ਕਰ ਦੇਣੀਆਂ। ਇਹਨਾਂ ਨੂੰ ਪੁੱਛਣਾ ਨਾ ਹੋਵੇ ਜੇ 37 ਫਲਾਈਟ ਆ, ਮਾਰਚ 20 ਤੋਂ ਲੈ ਕੇ ਲੋਕਡਾਊਨ ਹੋ ਗਿਆ 2 months, 37 ਫਲਾਈਟ, ਇਹ ਤਾਂ ਹਾਲੇ 10-11 ਬੰਦਾ ਬਣੇਗਾ ਮਰ ਕੇ ਆਉਣਾ। ਇਹਨਾਂ ਨੂੰ ਤਾਂ ਰੋਜ਼ ਇੱਕ ਇੱਕ 2-2 ਪਲੇਨ ਭੇਜਣੇ ਚਾਹੀਦੇ। ਮੈਂ ਇੱਦਾਂ ਨਾ ਕਹਿੰਦਾ ਬਈ ਲੋਕੀ ਫ੍ਰੀ ਆਉਣ, ਲੋਕੀ ਪੈਸੇ ਦੇ ਕੇ ਆਉਗੇ ਹਨਾ, ਪਤਾ ਸਾਨੂੰ ਵੀ ਦੇਣਾ ਪਿਆ ਹਨਾ, ਬਟ ਇਹਨਾਂ ਨੂੰ ਜਹਾਜ਼ ਕੋਲ ਭੇਜਣੇ ਚਾਹੀਦੇ ਆ, ਉੱਥੇ ਬੰਦੇ ਹਾਲੇ ਬਹੁਤ ਫਸੇ ਹੋ। ਹਰਜੀਤ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ। Thank you. Harjeet Mandher. Harjeet Mandher ਗੱਲਬਾਤ ਕਰ ਰਹੇ ਸਨ, ਔਰ ਇਹ ਹੁਣੇ ਹੁਣੇ ਉੱਥੋਂ ਆਏ ਨੇ, ਹਾਲੇ ਇਹ ਆਪਣੇ ਆਈਸੋਲੇਸ਼ਨ ਦੇ ਵਿੱਚ ਹਨ, ਲੇਕਿਨ ਤੁਸੀਂ ਉਹਨਾਂ ਤੋਂ ਸੁਣ ਹੀ ਲਈ ਹੈ ਕਿ ਜਿਹੜੀ ਸਰਕਾਰੀ ਸਪੋਰਟ ਹੈ ਉਹ ਮਿਲ ਨਹੀਂ ਰਹੀ, ਔਰ ਗਰਮੀ ਹੋਣ ਕਰਕੇ ਹੁਣ ਜਿਹੜੇ ਇਹ ਗੱਲ ਉਹਨਾਂ ਦੀ ਠੀਕ ਆ ਕਿਸੇ ਹੱਦ ਤੱਕ, ਕਿਉਂਕਿ ਮਿਨਿਸਟਰ ਨੇ ਇਹ ਗੱਲ ਵਾਰ ਵਾਰ ਕਹੀ ਆ, ਵੀ ਆਰ ਵੈਰੀ ਓਪਨ ਮਾਈਂਡਡ। ਜਿੰਨੀ ਵਾਰੀ ਮੈਂ ਉਹਨਾਂ ਨੂੰ ਪੁੱਛਿਆ, ਮੈਂ 2-3 ਵਾਰੀ ਸਵਾਲ ਉਹਨਾਂ ਨੂੰ ਪੁੱਛਿਆ ਸੀ ਕਿ ਪੀ ਆਰ ਦਾ ਕੀ ਬਣੇਗਾ, ਪੀ ਆਰ ਉੱਥੇ ਬੈਠੇ ਆ, ਉਹ ਵੀ ਟੈਕਸਪੇਅਰ ਨੇ, ਉਹ ਕਹਿ ਰਹੇ ਅਸੀਂ ਪੋਟੈਂਸ਼ੀਅਲ ਸਿਟੀਜ਼ਨ ਹਾਂ, ਪਰ ਉਹ ਕਹਿੰਦੇ ਵੀ ਸਾਡੀ ਪ੍ਰਾਇਓਰਿਟੀ ਜਿਹੜੀ ਆ ਉਹ ਸਿਟੀਜ਼ਨ ਆ, ਉਹ ਸਾਡੇ ਸਿਟੀਜ਼ਨ ਹੈ ਨਹੀਂ,
ਪਰ ਵੀ ਆਰ ਓਪਨ ਮਾਈਂਡਡ। ਭਾਵ ਉਹਨਾਂ ਦੇ ਇਹੀ ਆ ਕਿ ਜਿਹੜੇ ਕਿਸੇ ਡਾਇਰ ਸਟ੍ਰੈਟਸ ਦੇ ਵਿੱਚ ਨੇ ਉਹਨਾਂ ਨੂੰ ਉਹ ਲੈ ਕੇ ਆ ਰਹੇ ਨੇ, ਵਰਨਾ ਮਜੋਰਿਟੀ ਜਿਹੜੇ ਆ ਉਹ ਸਿਟੀਜ਼ਨ ਨੂੰ ਹੀ ਕੱਢ ਰਹੇ ਹਨ। ਇਹ ਸਮੱਸਿਆ ਹਾਲੇ ਵੀ ਉਸੇ ਤਰ੍ਹਾਂ ਹੀ ਬਣੀ ਖੜੀ ਹੈ। Thank you for listening to another Red FM podcast. Don't forget to hit subscribe and check out our Red FM Canada YouTube channel. For further info, log on to our Red FM social media platforms or visit redfm.ca.